अस्सलाम वालेकुम नाज़रीन, तुसीं तक यूके सुपर स्पोर्ट्स में अफजाल कैनी से मौजूद हाँ जी। इंग्लैंड के शहर साउथहैम्पटन के बड़ा तगड़ा टूर्नामेंट हुआ जिसे यूके भर के तकरीबन 10 टीमों ने पार्टिसिपेट किया। साडे नाल पाकिस्तान के सुपर स्टार पाकिस्तान के कैप्टन शफीक चिश्ती मौजूद ने। हूँ ही भाजी ग्राउंड चो सैमीफाइनल जीत के आए भाजी, सब तो पहले तो बहुत बहुत बधाई हो जी। कितनी तुम्हारी परफॉर्मेंस रही, तुम्हारी टीम की परफॉर्मेंस रही, तो यूके टूर कैसे जा रहे यूके का? अलहमदुल्ला जी बड़ा फर्स्ट क्लास जा रहा है। तो इस साल तुम्हारी टीम ने किन्ने फाइनल खेले भाजी? साड़ी टीम ने इस साल 3-4 फाइनल खेडे, ए हूँ अच्छ भी इंशाला फाइनल खेडे कि फाइनल पहुँच गए अगर फाइनल च मैच। अच्छा भाजी दसो कि जिस तरह पाकिस्तान हुकूमत ने तुम्हें तगमा इम्तियाज तो नवाजिया, तो माशाला एक जिस तरह पाकिस्तान का स्टार, तुम्हें कितनी खुशी हुई भाजी? देखो जी ये नसीबा वाले मिलते हैं तमगा इम्तियाज जरा, तो मैं तो सही का रेज भी रहा, तो अल्लाह के करमो फजल मैं शुक्र अदा नहीं कर सकता। तो जिहड़ा मैनू अल्लाह तआला ने नवाजिया इस तमगा इम्तियाज नाल, तो पाकिस्तान गौरमेंट ने, तो उहदे विच मे भी अलहमदुलिल्लाह कि पाकिस्तान नूं मेरी अचीवमेंटा बहुत अच्छी लगियां या बहुत ज़्यादा लगियां जिंदी वजह तो मेरी किस्मत से चीज़ हुई, तो मैं बड़ा बड़ा शुक्रगुजार हाँ पाकिस्तान गौरमेंट का भी, तो अपने उन्हां यारां बेलियां का भी, उन्हां दोस्तां अहबाब का भी, माँ बाप का, भैणां भरावां का, जिन्हां ने मेरे वास्ते दुआवां कीतियां। अच्छा चिश्ती भाजी दसो कि वजह तुहानूं दुनिया भर तुहाडे बड़े फैन आ, तुसीं क्यों यूके चुनिया जिस तरह तुहानूं कनेडा दे विच तुहाडे बहुत बड़े फैन ने, तुहानूं बहुत बंदे पसंद करदे, तुहानूं लोक बड़ा स्पॉन्सर भी करदे इत्थे क्लब, की वजह बनी तुसीं यूके दे विच आए हो इस साल? देखो जी यूके तो मैं बड़े साल तो अलहमदुल्ला यूके खेल लिया, तो इस बारी यूके खेड के फिर मैं उस तो बाद कैनेडा चल जाना, जिहड़ा इन्हां दा मैच आखिरी होगा उस तो बाद मैं खेल के फिर कैनेडा जाके खेलना इंशाल्लाह। तो भाजी की वजह बनी जिदू तुसीं आए हो यूके तुसीं स्लो दी टीम वालों खेलते हो, क्योंकि तुहानूं होर क्लबां दी तरफ भी आफर होंदी, वो की वजह कि तुसीं ज़्यादा स्लो क्लब नूं लाइक करदे? देखो जी मैं पैसे नूं तरजीह नहीं दित्ती, मैं रिस्पैक्ट नहीं दित्ती है स्लो क्लब दे विच, सारे क्लब बड़ी ऑनर करदे ने प्लेयरां दी, लेकिन जिवें मेरे मन में लगता है कि मैंने स्लो वाले ज़्यादा इज्जत देंगे, तो मैं इस वास्ते फिर उन्होंने खेल। चिश्ती भाजी दसो कि जिस तरह वर्ल्ड कप आता पाया अगू, तो असी जिस तरह चिश्ती भाजी आउटस्टैंडिंग परफॉर्मेंसा फ्यूचर भी देखिया, हूँ भी वेख्या माशाला अखबारों के जो जाते हो तो अल्लाह तला तुम्हें बहुत फतेह दिता, तो जो वर्ल्ड कप है वो चिश्ती भाई इंशाल्लाह अगर फिट हो तो पाकिस्तान लिए खेलेगा जी? क्यों नहीं, अलहमदुल्ला इंशाल्लाह पाकिस्तान वास्ते जिन्हें मरनी है तो पाकिस्तान वास्ते तो खेलना ही है, भावें अभी अद्धे भी होइए बिल्कुल, तो फिट होइए या ना होइए, लेकिन पाकिस्तान वास्ते साडी जान भी हाजर है, वो तो किसी भी मुल्क या दुनिया के जिस हिस्से भी होइए जिते पाकिस्तान का ना है या जिते पाकिस्तान सानू पुकारेगा असी तो सजदा रेज़ होकर जावांगे। जी भाई यूके के जो फैन है लोग लव करते, स्पैशली मैं देखा दोनों के साढ़े जोड़े चढ़ते पंजाब तो सरदार भाजी जिन्हें जो साजी है वो बहुत ज़्यादा आते अपनी टीम को सपोर्ट करने की वजह बनती, साढ़े लेंदे पंजाब वाले जो कबड्डी के शौकीन है वो घट सन नजर आते ग्राउंड की वजह थोड़े ख्याल? हाँ वैसे ये मैंने थोड़ा जहा गिला है, कुछ चंद दोस्त अहबाब ने जिम्मे भाई सुफियान है या भाई आसफ है या कुछ ऐसे लोग ने जोड़े जिम्मे भाई तारक है साढ़े इतने ना, वो कुछ चंद लोग ने जिहड़े तकरीबन मैच ते आंदे ने पिछे आसफ भाई ने, ते वेखो जिते तुसीं किन्ना क्राउड वेखदे पए हो इहदे विच तकरीबन कोई 99% चढ़दे पंजाब वाले सारे या इत्थे यूके दे कैनेडा अमेरिका दे लोक, लेकिन वेखो चाहीदा जिहड़े इत्थों रहण वाले ने रेजिडेंस ने जिन्हां कोल ओह आन अपने मुल्क के प्लेयर जोड़े आए हैं कम अज़ कम कुछ करन जोगे नहीं, उन्होंने मिलन उन्होंने हौसला अफजाई देन, बिल्कुल वेखो ये असी इन्नी कबड्डी खेडते पे हैं या इन्नी लॉन्ग टर्म आ रहे हैं तो इन्होंने हौसला अफजाई तो ही आ रहे हैं, जोड़े साडे चढ़ते पंजाब वाले सिख प्रधान भरा ने उन्होंने हौसला अफजाई दिया, तो आओ बड़े बड़े ताइको ने कोई पाकिस्तान के कोई आ लेंदे पंजाब के अपने कोई इतने घटते दुनिया नहीं है, बिल्कुल हर दूसरा घर जो पाकिस्तानिया का, तो इतने उन्होंने चाहिए कि इतने आके अपनी सपोर्ट करन अपने प्लेयर कम अज़ कम आके उन्होंने मिलन लैना इतने, मैं मैनू इन्होंने गिला इन्होंने लोगों यही है कि इन्होंने कभी जिंदगी दे विच प्लेयर के पिछे आ के नहीं खड़े, आ जिहड़े मैं नाम दसे ने बिल्कुल चंद ने भाई जवा असमत उरी आ भाई जवेद ने इत्थे साडे, वो भी यह चंद लोग ने जिहड़े सानू हर वारी आ के मिलते हैं सपोर्ट करते हैं, हाँ सपोर्ट करते हैं ग्राउंडां 'च मिलते हैं, लेकिन इन्होंने लोगों को चाहिए यार आन कम अज़ कम साडा भी हौसला अफजाई होए, सानू भी पता लगे यार साढ़े भी लेंदे पंजाब वाले लोग भी शौक रखते हैं, लेकिन इतने वेख लिया मैं यकीन मान जा मैं इतने बड़े बड़े बंदे वेखे मूँह वेख के पर कर लेंगे, पता नहीं यार इतने की भुख मरते हो असं पाकिस्तान रिप्रजेंट कर रहे हैं इतने आके, हाँ कई बंद वेख के मूँह पर कर लेंगे शायद पता नहीं किस चीज़ की ईगो है या शायद उन्होंने लगता कि शायद पता नहीं अगर पाकिस्तान तो कोई बंदा आया इतने
ਤੇ ਉਹ ਸਾਡੇ ਵਾਸਤੇ ਕੋਈ ਅਛੂਤ ਬਿਮਾਰੀ ਹੈ ਜਾਂ ਸਾਡਾ ਸਾਡੇ ਸਿਰ 'ਤੇ ਉਹ ਬੋਝ ਬਣ ਜਾਏਗਾ ਬੜੀਆ ਅਤੇ ਇੱਥੋਂ ਜਾ ਕੇ ਉੱਥੇ ਜਦੋਂ ਜਾਣਗੇ ਪਾਕਿਸਤਾਨ ਇੰਝ ਹੋਣਗੇ ਜਿਵੇਂ ਪਤਾ ਨਹੀਂ ਇਹਨਾਂ ਤੋਂ ਤਗੜਾ ਦੁਨੀਆਂ ਦਾ ਹੀ ਕੋਈ ਨਹੀਂ ਬੰਦਾ ਅਤੇ ਮੈਂ ਸਮਝਦਾ ਉਹਨਾਂ ਲੋਕਾਂ ਨੂੰ ਜਿਹੜੇ ਬੰਦੇ ਉੱਥੇ ਜਾ ਕੇ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਯੂਕੇ ਤੋਂ ਹਾਂ ਅਤੇ ਅਸੀਂ ਉੱਥੋਂ ਦੇ ਅਸੀਂ ਉੱਥੋਂ ਮੈਨੂੰ ਪਤਾ ਉਹ ਬੰਦੇ ਇੱਥੇ ਕੀ ਨੇ ਕਿਉਂਕਿ ਤੁਹਾਨੂੰ ਕਾਫੀ ਚਿਰ ਹਾਂਜੀ ਮੈਨੂੰ ਉਹਨਾਂ ਦੀ ਅਸਲੀਅਤ ਦਾ ਵੀ ਪਤਾ ਮੈਨੂੰ ਉਹਨਾਂ ਦਾ ਸਾਰਾ ਪਤਾ ਕਿ ਉਹ ਕਿੰਨੇ ਕੁ ਜੋਗੇ ਨੇ ਚਿਸ਼ਤੀ ਭਾਅ ਜੀ ਮੇਰੇ ਖਿਆਲ 'ਚ ਕਿਉਂਕਿ ਅਸੀਂ ਮੀਡੀਆ ਰਿਲੇਟਡ ਆ ਤੁਹਾਨੂੰ ਪਤਾ ਜਾ ਕੇ ਗੁਰੂ ਨਾਨਕ ਮੈਚ ਕਵਰ ਕਰਦੇ ਹਾਂ ਜਿਸ ਤਰ੍ਹਾਂ ਪਾਕਿਸਤਾਨੀ ਕ੍ਰਿਕਟਰ ਜਿਹੜੇ ਆਉਂਦੇ ਉਹਨਾਂ ਨੂੰ ਜਿਸ ਤਰ੍ਹਾਂ ਸਾਡੀ ਸੋਸ਼ਲ ਮੀਡੀਆ 'ਤੇ ਵੀ ਲੋਕ ਪ੍ਰਮੋਟ ਕਰਦੇ ਸਾਡੇ ਚੈਨਲ ਵੱਡੇ ਵੀ ਪ੍ਰਮੋਟ ਕਰਦੇ ਆਈ ਥਿੰਕ ਉਹ ਵੀ ਕੁਝ ਵਜ੍ਹਾ ਬਣਦੀ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਇਹਨਾਂ ਦਾ KTV ਹੈ KTV 'ਤੇ ਇਹਨਾਂ ਦੇ ਮੈਚ ਚੱਲਦੇ ਉਹ ਉਸ ਕਰਕੇ ਲੋਕਾਂ ਨੂੰ ਪਤਾ ਚੱਲਦਾ ਕਿ ਇਹਨਾਂ ਦੇ ਵੱਡੇ ਵੱਡੇ ਸਟਾਰ ਆਏ ਆਈ ਥਿੰਕ ਜਿਹੜੀ ਪਾਕਿਸਤਾਨ ਦੀ ਸਾਡੀ ਮੀਡੀਆ ਹੈ ਉਹਨਾਂ ਨੂੰ ਵੀ ਚਾਹੀਦਾ ਆਪਣੇ ਸਟਾਰਾਂ ਨੂੰ ਪ੍ਰਮੋਟ ਕਰਨਾ ਉਹਨਾਂ ਨੂੰ ਦੱਸਣਾ ਕਿ ਸਾਡੇ ਇੰਨੇ ਵੱਡੇ ਸਟਾਰ ਆ ਕੇ ਇੱਥੇ ਖੇਡਦੇ ਪਏ ਤੁਸੀਂ ਅੱਜ ਪਾਕਿਸਤਾਨ ਨੂੰ ਰਿਪ੍ਰੈਜੈਂਟ ਕੀਤਾ ਵਰਲਡ ਕੱਪ ਦੇ ਵਿੱਚ ਪਾਕਿਸਤਾਨ ਤੁਸੀਂ ਹੀਰੋ ਔਰ ਜਿੰਨੇ UK ਦੇ ਵਿੱਚ ਰਹਿਣ ਵਾਲੇ ਲੋਕ ਹੈ ਉਹਨਾਂ ਨੂੰ ਚਾਹੀਦਾ ਆਪਣੇ ਹੀਰੋ ਨੂੰ ਸਪੋਰਟ ਕਰਨਾ ਠੀਕ ਹੈ ਜਦੋਂ ਤੁਸੀਂ ਪਾਕਿਸਤਾਨ ਵੱਲੋਂ ਖੇਡਦੇ ਹੋ ਇਹ ਗੱਲ ਭਰਾਵਾ ਨਾ ਕਰ ਵੀ UK 'ਚ ਰਹਿਣ ਵਾਲੇ ਪਾਕਿਸਤਾਨ ਪਲੇਅਰਾਂ ਨੂੰ ਸਪੋਰਟ ਕਰਨ ਉਹ ਤਾਂ ਵੇਖ ਕੇ ਮੈਂ ਤੁਹਾਨੂੰ ਅੱਗੇ ਗੱਲ ਦੱਸਦਾ ਪਿਆ ਮੇਰੇ ਕੋਲ ਬਹੁਤੇ ਅਲਫਾਜ਼ ਨਾ ਸੁਣ ਲਵੀ ਮੈਂ ਜਦੋਂ ਖੁੱਲਣ ਦੇ ਆਇਆ ਮੈਂ ਬੜਾ ਕੁਝ ਖੋਲਾਂਗਾ ਲੇਕਿਨ ਮੈਂ ਚਾਹੁੰਦਾ ਵਾਂ ਕਿ ਮੈਂ ਉਹ ਜਿਹੀਆਂ ਗੱਲਾਂ ਨਾ ਕਰਾਂ ਤਾਂ ਕਿ ਕਿਸੇ ਦੀ ਦਿਲਦਾਰੀ ਨਾ ਹੁੰਦਾ ਭਾਜੀ ਆਫਕੋਰਸ ਅਸੀਂ ਸੁਬਾ ਦਾ ਮੈਚ ਕਵਰ ਕਰਦੇ ਪਿਆ ਦੇਖਿਆ ਕਿਉਂਕਿ ਜ਼ਿਆਦਾ ਸਰਦਾਰ ਹੀ ਹੈ ਆਪਣੇ ਬੰਦੇ ਬਤੇਰੇ ਘੱਟ ਮਿਲੇ ਜਿਹੜੇ ਆਪਣੇ ਪਲੇਅਰਾਂ ਨੂੰ ਸਪੋਰਟ ਆਉਣਾ ਪਸੰਦ ਨਹੀਂ ਕਰਦੇ ਯਾਰ ਪਤਾ ਨਹੀਂ ਕੀ ਇਹਨਾਂ ਨੂੰ ਰੌਲਾ ਜਾਂ ਕੀ ਇਹਨਾਂ ਨੂੰ ਡਰ ਹੈ ਸਾਡੇ ਤੋਂ ਆ ਜਾਓ ਭਾਈ ਸਾਡੇ ਕੋਲੋਂ ਟਿਕਟ ਦੇ ਪੈਸੇ ਲੈ ਲਿਆ ਜੇ ਹਾਂ ਜਿੰਨੇ ਯਕੀਨ ਮੰਨੋ ਮੈਂ ਤੁਹਾਡੇ ਚੈਨਲ ਦੀ ਵਿਸਾਦਤ ਨਾਲ ਕਹਿਣ ਡਿਆ ਜਿੰਨੇ ਪਾਕਿਸਤਾਨੀ ਜਾਂ ਲੈਂਦੇ ਪੰਜਾਬ ਦੇ ਬੰਦੇ ਆਉਣਗੇ ਠੀਕ ਹੈ ਮੈਂ ਗਰਾਊਂਡ ਦੇ ਵਿੱਚ ਹੋਵਾਂਗਾ ਮੈਨੂੰ ਆ ਕੇ ਕਹਿਣ ਵੀ ਇੰਨੀਆਂ ਟਿਕਟਾਂ ਚਾਹੀਦੀਆਂ ਮੈਂ ਉਨੀਆਂ ਟਿਕਟਾਂ ਨਾ ਦੇਵਾਂ ਜੋ ਜੁਰਮਾਨਾ ਮੈਨੂੰ ਦੇਣਗੇ ਭਾਵੇਂ 200 ਬੰਦਾ ਆਵੇ ਦੋ ਬੰਦੇ ਨੇ ਜਿਨ੍ਹਾਂ ਦੀ ਵਜ੍ਹਾ ਤੋਂ ਮੈਂ ਅਗਰ UK ਦੇ ਵਿੱਚ ਖੇਡਦਾ ਵਾਂ ਜਾਂ ਤੁਸੀਂ ਅੱਗੇ ਪੁੱਛਿਆ ਵੀ ਤੁਸੀਂ ਸਲੋ ਵੱਲੋਂ ਹੀ ਕਿਉਂ ਖੇਡਦੇ ਇਹਨਾਂ ਵਾਸਤੇ ਜਿੰਨਾ ਦੇਰ ਖੇਡਣਾ ਵਾ ਜੀਣਾ ਮਰਨਾ ਇਹਨਾਂ ਵਾਸਤੇ ਹੀ ਆ ਤੇ ਇਹ ਸਾਡੇ ਕਲੱਬ ਦੇ ਮੇਨ ਓਨਰ ਵੀ ਤੇ ਇਹ ਭਾਜੀ ਕਮਲ ਹੋਣੀ ਨੇ ਬਾਕੀ ਗੱਲਬਾਤ ਤੁਹਾਨੂੰ ਇਹ ਦੱਸਣ ਭਾਜੀ ਮੈਂ ਚਿੱਠੀ ਭਾਜੀ ਨੂੰ ਸਵਾਲ ਕੀਤਾ ਮੈਂ ਕਿਹਾ UK ਦੇ ਜਿੰਨੇ ਵੀ ਕਲੱਬ ਹੈ ਤੁਹਾਨੂੰ ਹੋਰ ਕਲੱਬ ਅੱਛੀਆਂ ਆਫਰਾਂ ਕਰਦੇ ਕੀ ਵਜ੍ਹਾ ਬਣੀ ਕਿ ਤੁਸੀਂ ਸਲੋ ਨਹੀਂ ਚੂਜ਼ ਕਰਦਾ ਉਹ ਕਹਿੰਦੇ ਸਲੋ ਦੇ ਭਾਜੀ ਦੇ ਸਾਡੇ ਨਾਲ ਇੰਨਾ ਪਿਆਰ ਕਰਦੇ ਉਹ ਸਾਨੂੰ ਪਿਆਰ ਚਾਹੀਦਾ ਹੁੰਦਾ ਸਾਨੂੰ ਪੈਸੇ ਨਹੀਂ ਚਾਹੀਦੇ ਹੁੰਦੇ ਤੁਹਾਡਾ ਕੀ ਖਿਆਲ ਚਿੱਠੀ ਭਾਜੀ ਦੇ ਬਾਰੇ ਤੁਸੀਂ ਕੀ ਕਹੋਗੇ ਦੇਖੋ ਜੀ ਇਹ ਗੁੱਡ ਪਲੇਅਰ ਜਾਂ ਪਹਿਲੇ ਸਾਲ ਆਏ ਸਾਡੇ ਜਦੇ ਇਹਨਾਂ ਇੰਨਾ ਕੁ ਪਿਆਰ ਪੈ ਗਿਆ ਇਹਦਾ ਇੱਜ਼ਤ ਮਾਣ ਵੀ ਪੂਰਾ ਹੁੰਦਾ ਪਲੇਅਰ ਨੂੰ ਕੀ ਚਾਹੀਦਾ ਹੁੰਦਾ ਪਲੇਅਰ ਨੇ ਆਪਣੀ ਗੇਮ ਦਿਖਾਉਣੀ ਹੈ ਤੇ ਕਲੱਬ ਵਾਲੇ ਦੀ ਰਿਸਪੈਕਟ ਕਰਨ ਇਹਨੂੰ ਵੀ ਪਤਾ ਕਲੱਬ ਬਾਕੀ ਜਿੰਨੇ ਵੀ ਪਲੇਅਰ ਖੇਲ ਕੇ ਗਏ ਮੋਸਟਲੀ ਸਾਰੇ ਸਾਡੇ ਕੋਲ ਦੁਬਾਰਾ ਹੀ ਪਲੇਅਰ ਆਏ ਆ ਸਾਰੇ ਤਾਂ ਚਿਸ਼ਤੀ ਨਾਲ ਸਾਡਾ ਖਾਸ ਪਿਆਰ ਆ ਇਹਦਾ ਤੁਸੀਂ ਕੀ ਭਾਜੀ ਉਹ ਆਪਣੇ ਪੰਜਾਬੀ 'ਚ ਕਹਿੰਦੇ ਨਾ ਉਹ ਕੀ ਤੁਹਾਡੇ ਕੋਲ ਮਾਫੀ ਲੱਗਾ ਕਿ ਤੁਹਾਨੂੰ ਛੱਡਦਾ ਨਹੀਂ ਕਿਉਂਕਿ ਦੇਖੋ ਪਲੇਅਰ ਜਿੰਨੇ ਵੀ ਹੁੰਦੇ ਉਹਨਾਂ ਨੂੰ ਜ਼ਰੀ ਗੱਲ ਲੱਗਦਾ ਕਿ ਸਾਨੂੰ ਇਹ ਪੈਸੇ ਜ਼ਿਆਦਾ ਆਫਰ ਕਰੇਗਾ ਅਸੀਂ ਉੱਥੇ ਜਾਵਾਂਗੇ ਕਿਸ਼ਤੀ ਭਾਅ ਜੀ ਨੇ ਮੈਂ ਗੱਲ ਕੀਤੀ ਉਹਨਾਂ ਕਿਹਾ ਜੀ ਮੈਨੂੰ ਪੈਸੇ ਨਹੀਂ ਚਾਹੀਦਾ ਮੈਨੂੰ ਰਿਸਪੈਕਟ ਚਾਹੀਦੀ ਹੈ ਤੁਸੀਂ ਇਹਨਾਂ ਨੂੰ ਬਹੁਤ ਆਈ ਥਿੰਕ ਪਿਆਰ ਦਿੰਦੇ ਤਾਂ ਕਰਕੇ ਤੁਹਾਡੇ ਕਲੱਬ ਨੂੰ ਛੱਡਦੇ ਨਹੀਂ ਪਏ ਬਿਲਕੁਲ ਸਾਰੇ ਪਲੇਅਰਾਂ 'ਚ ਆਪਣਾ ਆਪਣਾ ਹੁੰਦਾ ਜੀ ਪਲੇਅਰ ਦੀ ਡਿਫਰੈਂਟ ਗੱਲ ਆ ਜਿਹੜਾ ਨਾਲ ਚੰਗਾ ਇਨਸਾਨ ਬਣਨਾ ਉਹ ਡਿਫਰੈਂਟ ਗੱਲ ਹੈ ਜੀ ਦੋਨੋਂ ਖੂਬੀਆਂ ਨੇ ਮਾਸ਼ਾਅੱਲਾ ਗੁੱਡ ਮੈਨ ਉਹਦੇ ਕਰਕੇ ਫਿਰ ਇਹ ਵੀ ਰਿਸਪੈਕਟ ਕਰਦਾ ਸੀ ਇਹਦੀ ਰਿਸਪੈਕਟ ਕਰਦੇ ਹਾਂ ਬਿਲਕੁਲ ਦਿਲ ਲਾ ਕੇ ਇਸ ਤਰ੍ਹਾਂ ਪਾਕਿਸਤਾਨ ਦੇ ਵੱਲੋਂ ਚਿਸ਼ਤੀ ਆਊਟਸਟੈਂਡਿੰਗ ਪਰਫਾਰਮੈਂਸ ਕਰਦਾ ਅੱਜ ਤੁਹਾਡੇ ਕਲੱਬ ਵੱਲੋਂ ਇਹਨਾਂ ਨੇ ਸੈਮੀਫਾਈਨਲ ਵਿੱਚ ਆਊਟਸਟੈਂਡਿੰਗ ਪਿਛਲੇ ਮੈਚਾਂ ਦੇ ਜਿਕਰ ਸਪੈਸ਼ਲ ਸੈਮੀਫਾਈਨਲ ਵਿੱਚ ਕੋਈ ਭਾਜੀ ਜਫਾ ਲਗਾ ਤੁਹਾਨੂੰ ਕੀ ਲੱਗਦਾ ਚਿਸ਼ਤੀ ਭਾਜੀ ਤੁਹਾਡੀ ਕਲੱਬ ਦੀ ਰੀੜ ਦੀ ਹੱਡੀ ਆ ਬਿਲਕੁਲ ਜੀ ਬਿਲਕੁਲ ਸਾਡਾ ਕੈਪਟਨ ਆ ਸਾਡੀ ਰੀੜ ਦੀ ਹੱਡੀ ਆ ਸਾਡਾ ਮੇਨ ਰੇਡਰ ਆ ਸਾਡਾ ਆਲ ਇਨ ਆਲ ਚਿਸ਼ਤੀ ਆ ਠੀਕ ਹੈ ਇਹ ਤੇ ਪਬਲਿਕ ਨੂੰ ਬਹੁਤ ਲਾਈਕ ਕਰਦੀ ਆ ਇਹਨੂੰ ਪਬਲਿਕ ਦੂਰੋਂ ਦੂਰੋਂ ਪਹੁੰਚਦਾ ਚਿਸ਼ਤੀ ਨੂੰ ਦੇਖਣ ਲਈ ਸਪੋਰਟ ਕਰਦੀ ਬਾਕੀ ਤੁਸੀਂ ਸਲੋ ਦੇ ਟੂਰਨਾਮੈਂਟ ਤੇ ਦੇਖਿਓ ਤੁਹਾਡੀ ਪਾਕਿਸਤਾਨ ਕਮਿਊਨਿਟੀ ਵੀ ਬਹੁਤ ਆਊ ਦੇਖਣ ਚਿਸ਼ਤੀ ਨੂੰ ਉਹ ਚਿਸ਼ਤੀ ਭਾਜੀ ਨੇ ਪਾਕਿਸਤਾਨ ਕਮਿਊਨਿਟੀ ਨੂੰ ਗਿੱਲਾ ਕੀਤਾ ਉਹ ਕਹਿੰਦੇ ਭਾਜੀ ਤੁਹਾਡੇ ਕੋਲ ਮੰਗਣਾ ਕੋਈ ਨਹੀਂ ਤੁਸੀਂ ਆਓ ਸਪੋਰਟ ਕਰੋ ਮੈਂ 200 ਟਿਕਟ ਤੁਹਾਨੂੰ ਫ੍ਰੀ ਦੇਵਾਂਗਾ ਜਾਂ 11 ਸਤੰਬਰ ਨੂੰ ਆਓ ਸਾਰੇ ਪਹੁੰਚੋ ਸਲੋ ਬੜਾ ਵਧੀਆ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ ਤੇ ਗਰਾਊਂਡ ਦਾ ਅਸੀਂ ਛੇਤੀ ਐਡਰੈਸ ਭੇਜ ਦਾਂਗੇ ਸਾਰਿਆਂ ਨੂੰ ਸਾਰੇ ਸੋਸ਼ਲ ਮੀਡੀਆ ਤੇ ਆਜੂਗਾ ਪਹੁੰਚੋ ਹਮਮ ਆ ਕੇ ਠੀਕ ਹੈ ਲਵ ਯੂ ਹੋ ਗਿਆ ਚਿਸ਼ਤੀ ਭਾਜੀ ਮਾਸ਼ਾਅੱਲਾ ਗੋਲਡੀ ਭਾਜੀ ਨੇ ਬੜੀ ਤਗੜੀਆਂ ਗੱਲਾਂ ਕੀਤੀਆਂ ਬੜੇ ਖੁਸ਼ ਹੈ ਤੁਹਾਡੀ ਪਰਫਾਰਮੈਂਸ ਤੋਂ ਵੀ ਤੁਹਾਡੇ ਤੋਂ ਖੁਸ਼ ਹੈ ਮੈਂ ਗੱਲ ਕਰ ਰਿਹਾ ਸੀ ਆਪਣਾ ਵੀਰ ਰਾਸ਼ਿਦ ਉਹ ਆਪਣਾ ਛੋਟਾ ਭਰਾ ਹੈ ਆਪਣਾ ਸਮਝ ਲਿਆ ਕਿ ਆਪਣੀ ਬੈਕ ਬੋਨ ਹੈ ਕੀ ਬਾਤ ਹੈ ਤੇ ਉਹ ਤੁਹਾਡੇ ਹਰ ਵੇਲੇ ਤੁਹਾਡੇ ਪਰਪੋਰਟ ਕਰਦਾ ਨਾ ਵੀਡੀਓ ਪਾਣੀਆਂ ਹਰ ਸੋਸ਼ਲ ਮੀਡੀਆ ਤੇ ਉਹਦਾ ਨਾਮ ਮੁਹੱਬਤ ਬੜੀ ਹੈ ਨਾ ਕੋਈ ਸ਼ੱਕ ਅੱਜ ਦੀ ਨਹੀਂ ਹੈ ਉਹ ਬੜੇ ਸਾਲਾਂ ਤੋਂ ਮੇਰਾ ਸਮਝ ਲਿਆ ਕਿ ਫੈਨ ਵੀ ਹੈ ਛੋਟਾ ਭਰਾ ਵੀ ਹੈ ਆਪਣਾ ਛੋਟਾ ਵੀਰ ਵੀ ਹੈ ਠੀਕ ਹੈ ਤੇ ਉਹਦੇ ਵਾਸਤੇ ਆਪਣੇ ਦਿਲੋਂ ਦੁਆਵਾਂ ਨਿਕਲਦੀਆਂ ਨੇ ਕਿਉਂ ਉਹ ਇੱਕ ਸਮਝ ਲਓ ਕਿ ਮੁਖਲਿਸ ਅਤੇ ਬਾ ਕਿਰਦਾਰ ਇਨਸਾਨ ਹੈ ਕੀ ਬਾਤ ਹੈ ਹਾਂ ਆਪਾਂ ਉਹਦੀ ਰਿਸਪੈਕਟ ਕਰਦੇ ਹਾਂ ਅਤੇ ਉਹ ਆਪਣੀ ਪੂਰੀ ਕਹਿੰਦੇ ਨੇ ਪੰਜਾਬੀ 'ਚ ਕੰਡ ਪੂਰਦੇ